मन टिकना जरूरी है। गुरु जी ऐसा कोई उपदेश दियो जिहदे नाल मन पूरी तरह काबू च आवे, मन पूरी तरह टिका च आवे। ये सुन के महाराज साहब पंजवें पातशाह जी बोले, राज तम गुण जे त्याग नहि नाना। महाराज कहते भाई आ जिहड़े तीन गुण ने ना माया दे, ये मन नूं नहीं टिकण दिंदे। ये रजो गुण, तमो गुण, सतो गुण, तीन गुण ने। माया यही है, तिना गुणा की माया ना, त्रै गुणी माया है। तेह गुणी संसार भ्रम सुद्धा सुत्या रहन विहाने। जिंदगी ना तिना गुणा में ही लंघ जाती बंदे, पर सतो गुण में थोड़ी शांति होंगी है, टिका होता। रजो तमो च तो बिल्कुल, जेडे रजो गुण तमो गुण नूं नहीं छड़दे, वह कदी भी शांत नहीं हो सकते, उन्हों का मन चंचल ही रहेगा। हाँ जी, भाई जिन्ना चिर शांतकी बिरती सतोगुणी बिरती नहीं धारण करते, उन्ना चिर तुहाडा मन भटकेगा, खिंडेगा। जदों सतोगुणी बिरती धारण करोगे उदों मन टिकेगा। हाँ जी, तौ लग शांत ना भले विचारो। जिन्ना चिर तुहाडा मन नहीं सतोगुण च नहीं आउंदा, उन्ना चिर मन नूं शांति आउण दा सुपना भी ना लाओ, ख्याल ही ना करो। रजो गुण के मन में चंचल करना है, तो तमो गुण के मन में अनेरे च सुट देना, चिंता च पा देना। सतो गुण ही है जिहड़ा मन में शांति दिंदा, थोड़ा जिहा हुलारा दिंदा, कुछ सुकून जिहा मिलता बंदे नूं सतो गुण नाल मिलदा। तमो रजो की बिरती नाल नहीं बनदा। जदों साडे च तमो गुण हुंदा ना, उदों तां असीं डुब्बे ही हुंदे आ चिंता विच, फिकर विच, डर विच। जदों रजो गुण हुंदा है उदों असीं भज्जे फिरदे हाँ भी चलो आह करिए, वह करिए, वधिया खाणा खाइए, वधिया कपड़ा पाइए, फलानी थां ते सैर करन चलीए। रजो गुण की बिरती हुंदी। सतो गुण हुंदी वी चलो नाम जपीए, गुरबाणी कथा सुणीए, कीर्तन सुणीए। ये तिने गुण लगातार बदल बदल के चली जाते। दिन में कई बार सतो गुण आता, कई बार तमो गुण आता, कई बार रजो गुण आता। तो महाराज कहते भाई रजो तमो तो बंदे नूं टिकण नहीं देंदे मन नूं। हाँ जी, तमो गुण की हुंदा, असीं गुणा दी प्रीख्या किवें कर सकदे, सानू कोई पता नहीं। रजो गुण कदों साडे ते हावी हो रहा है, तमो गुण किवें साडे ते हावी हो रहा है, तमो गुण दीआं की निशानियां ने, रजो गुण दीआं की निशानियां ने, सतो गुण दीआं की निशानियां ने, असीं किवें जाणीए। साडी तां गुरु जी इन्नी बुद्धि नहीं, सानू तां इन्हां गल्लां दा ज्ञान नहीं। श्रीमुख देखै सुन दे मन है। सतगुरु कहण लगे भाई सुनो, सुनो भाई तुहानूं दसदे आं। हां जी, हिंसा क्रोध तामसी गुण है। सुनो भाई, हिंसा ते क्रोध ये तामसी बिरती तमो गुण दी है। गुस्सा, चिड़चिड़ापन, मार दो, पढ़ दो, टुक दो, खा जाओ, किसी को छड़ना नहीं, इन्हें मार देना वा, इदां दी जिहड़ी बिरती है ना, ये तामसी है। गुस्सा ते उहदे नाल फिर करन वाली हिंसा, हिंसा हुंदी मार देना, डांग सोटा मार देना। तीन तरह की हिंसा हुंदी है। एक हुंदी मन दी, मन च सोचना भी मैं इहनूं मारांगा, इहदा बुरा करना, इहनूं छड़ना नहीं, ये मन की हिंसा है। यदा नुकसान हो जाए, एक्सीडेंट हो जाए, यदा कोई बुरा सोचना, ये मन की हिंसा है। किसी का नुकसान करने वाली बिरती मन की हिंसा है। जेदे मन के इदा का विचार है, वो मन च शांति कितने आ सकती है। जेडे बंदे दे मन से चल रहा भी दूजे का बुरा होवे, उहदा मन कितने शांत होया, हो ही नहीं सकता। तो दूजी है वचन की हिंसा। वचन की हिंसा यह है कि किसी को यहो जी गल कह देनी जिहड़ी सारी उम्र बंदा तड़फदा रहे। कहिंदे तलवारां दे फट मिल जांदे आ, बोलां दे फट नहीं मिलदे। बोली मारती किसी ने, वो बंदा सारी उम्र सड़दा रहे। इन्नी गल कही सी द्रौपदी ने भी, अन्ने दा अन्ना ते महाभारत दा किड्डा वड्डा जंग हो गया सी, विनाशकारी युद्ध हो गया सी। इस करके बोली जड़ी है, वचन की जड़ी हिंसा है, बड़ी माड़ी है। तीजी हिंसा है डांग सोटा, बंदूक,
ਸੂਗ ਤਲਵਾਰ ਪਰਛਾ ਮਾਰ ਦੇਣਾ ਸਿੱਧਾ ਕਿਸੇ ਨੂੰ, ਕਿਸੇ ਦੇ ਢਿੱਡ 'ਚ ਚਾਕੂ ਮਾਰ ਦੇਣਾ, ਕਿਸੇ ਦੇ ਪਰਛਾ ਮਾਰ ਦੇਣਾ, ਕਿਸੇ ਨੂੰ ਗੋਲੀ ਮਾਰ ਕੇ ਮਾਰ ਦੇਣਾ, ਇਹ ਕਰਮ ਦੀ ਹਿੰਸਾ। ਇਹ ਤਿੰਨੇ ਹਿੰਸਾ ਜਿਹੜੀਆਂ ਨੇ ਇਹ ਤਮੋ ਗੁਣ ਕਰਕੇ ਹੁੰਦੀਆਂ। ਜਦੋਂ ਬੰਦੇ ਦੀ ਇੱਥੇ ਬੁੱਧੀ 'ਤੇ ਤਮ ਗੁਣ ਛਾਇਆ ਹੁੰਦਾ, ਉਦੋਂ ਬੰਦਾ ਫਿਰ ਕਹਿੰਦਾ ਵੀ ਹੁਣ ਨਹੀਂ ਮੈਂ ਛੱਡਣਾ, ਹੁਣ ਤਾਂ ਮੈਨੂੰ ਮਾਰ ਦੇ। ਸੋ ਹਿੰਸਾ ਅਤੇ ਕ੍ਰੋਧ ਤਾਮਸੀ ਗੁਣ ਹੈ, ਇਹ ਤਾਮਸੀ ਬਿਰਤੀ ਹੈ ਭਾਈ। ਤੁਸੀਂ ਪੁੱਛਿਆ ਨਾ ਵੀ ਤਮੋ ਗੁਣ ਕੀ ਹੁੰਦਾ, ਮਹਾਰਾਜ ਕਹਿੰਦੇ ਤਮੋ ਗੁਣ ਇਹੀ ਹੁੰਦਾ, ਕ੍ਰੋਧ ਕਰਨਾ, ਹਿੰਸਾ ਕਰਨੀ, ਚਿੰਤਾ ਕਰਨੀ, ਫਿਕਰ ਕਰਨਾ, ਡਰਨਾ, ਇਹ ਸਾਰਾ ਤਾਮਸੀ ਬਿਰਤੀ ਕਰਕੇ ਹੁੰਦਾ। ਜਦੋਂ ਤਮ ਗੁਣ ਆਇਆ ਹੋਵੇ ਉਦੋਂ ਬੰਦੇ ਨੂੰ ਚਿੰਤਾ ਵੀ ਹੋਵੇਗੀ, ਡਰ ਵੀ ਹੋਵੇਗਾ, ਫਿਕਰ ਵੀ ਹੋਵੇਗਾ, ਉਹਨੂੰ ਕ੍ਰੋਧ ਵੀ ਆਏਗਾ, ਉਹਨੂੰ ਕਿਸੇ ਨੂੰ ਮਾਰਨ ਨੂੰ ਵੀ ਜੀ ਕਰੇਗਾ। ਹਾਂਜੀ, ਕਰਨੋ ਲੋਭ ਹਿਰਦੈ ਅਭਿਮਾਨ। ਅਤੇ ਦੂਜੀ ਹੈ ਰਾਜਸੀ ਬਿਰਤੀ, ਉਹ ਕੀ ਹੈ, ਲੋਭ ਕਰਨਾ। ਆਹ ਵੱਡੀ ਗੱਡੀ ਆਵੇ ਮੇਰੇ ਕੋਲ, ਵਧੀਆ ਮਕਾਨ ਹੋਵੇ ਮੇਰੇ ਕੋਲ, ਨੌਕਰੀ ਚੰਗੀ ਹੋਵੇ, ਕੱਪੜੇ ਵਧੀਆ ਪਾਵਾਂ, ਮੇਰੀ ਪੁਜੀਸ਼ਨ ਚੰਗੀ ਹੋਵੇ। ਔਰ ਹੰਕਾਰ ਕਰਨਾ, ਮੇਰੇ ਵਰਗਾ ਕੋਈ ਹੈ ਨਹੀਂ, ਮੈਂ ਵੱਡਾ ਹਾਂ, ਮੈਂ ਮਾਇਆ ਵਾਲਾ ਹਾਂ, ਮੈਂ ਪੈਸੇ ਵਾਲਾ ਹਾਂ, ਮੈਂ ਵਿਦਵਾਨ ਹਾਂ, ਮੈਂ ਗਿਆਨੀ ਹਾਂ, ਮੈਂ ਸੋਹਣਾ ਹਾਂ, ਮੈਂ ਲੀਡਰ ਹਾਂ, ਮੈਂ ਕੋਈ। ਇਹ ਹੰਕਾਰ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ, ਉਹ ਵਿੱਦਿਆ ਦਾ ਹੰਕਾਰ, ਪੈਸੇ ਦਾ, ਜਵਾਨੀ ਦਾ, ਕੋਈ ਵੀ ਅਭਿਮਾਨ, ਉਹ ਰਜੋਗੁਣੀ ਬਿਰਤੀ ਹੈ। ਜਦੋਂ ਸਾਡੀ ਬੁੱਧੀ 'ਤੇ ਰਜੋਗੁਣ ਛਾਇਆ ਹੁੰਦਾ, ਉਦੋਂ ਜਾਂ ਤਾਂ ਸਾਡੇ ਮਨ 'ਚ ਲੋਭ ਦੀ ਬਿਰਤੀ ਹੁੰਦੀ ਹੈ, ਲਾਲਚ ਆਹ ਵੀ ਆਵੇ ਆਹ ਵੀ ਆਵੇ, ਜਾਂ ਫਿਰ ਸਾਡੇ 'ਚ ਹੰਕਾਰ ਦੀ ਬਿਰਤੀ ਹੁੰਦੀ ਵੀ ਮੈਂ ਬੜਾ ਫੰਦੇ ਖਾਂ, ਇਹ ਬਿਰਤੀ ਰਜੋਗੁਣ ਦੀ ਹੁੰਦੀ ਹੈ। ਹਾਂਜੀ, ਇਹੀ ਰਾਜਸੀ ਗੁਣ ਪਛਾਣ, ਇਹ ਰਜੋਗੁਣ ਹੈ, ਇਹਨੂੰ ਰਾਜਸੀ ਗੁਣ ਪਛਾਣ ਲਓ। ਇਹ ਹੁਣ ਆਪਾਂ ਰੋਜ਼ ਆਪਣੇ ਅੰਦਰ ਝਾਤੀ ਮਾਰ ਕੇ ਦੇਖਣਾ ਵੀ ਮੈਨੂੰ ਇਸ ਟਾਈਮ ਗੁੱਸਾ ਤਾਂ ਨਹੀਂ ਆ ਰਿਹਾ, ਚਿੰਤਾ ਤਾਂ ਨਹੀਂ, ਮੇਰਾ ਆਲਸ ਜਿਹਾ ਤਾਂ ਨਹੀਂ ਵੀ ਲੇਜ਼ੀ ਜਿਹਾ ਵੀ ਸੁੱਤੇ ਰਹੀਏ ਸੁੱਤੇ ਰਹੀਏ ਸੁੱਤੇ ਰਹੀਏ, ਗੰਦੇ ਜਿਹੇ ਕੱਪੜੇ ਪਾ ਛੱਡੀਏ, ਨਹਾਉਣ ਨੂੰ ਜੀ ਨਾ ਕਰਨਾ, ਕਿਸੇ ਨਾਲ ਬੋਲਣ ਨੂੰ ਜੀ ਨਾ ਕਰਨਾ, ਚਿੰਤਾ ਹੀ ਕਰੀ ਜਾਣੀ ਜਾਂ ਫਿਰ ਗੁੱਸਾ ਕਰੀ ਜਾਣਾ, ਇਹ ਸਾਰਾ ਤਮੋ ਗੁਣ। ਜਾਂ ਫਿਰ ਵਧੀਆ ਵਧੀਆ ਤਮਾਸ਼ੇ ਦੇਖਣ ਨੂੰ ਜੀ ਕਰਨਾ, ਫਿਲਮਾਂ ਦੇਖਣ ਨੂੰ ਜੀ ਕਰਨਾ, ਕਿਤੇ ਘੁੰਮਣ ਜਾਣ ਨੂੰ ਜੀ ਕਰਨਾ, ਵਧੀਆ ਕੱਪੜੇ ਚੰਗੇ ਪਾਉਣੇ, ਚੰਗੀਆਂ ਗੱਡੀਆਂ ਕਾਰਾਂ ਹੋਣ, ਮਾਇਆ ਵਾਲਾ, ਇਹ ਰਜੋ ਗੁਣ ਹੈ। ਹੰਕਾਰ ਆਉਣਾ, ਮੈਂ ਬੜਾ ਵੱਡਾ ਹਾਂ, ਮੈਂ ਕਿਸੇ ਨੂੰ ਕੀ ਸਮਝਦਾ, ਇਹ ਚੀਜ਼ ਜਿਹੜੀ ਹੈ ਇਹ ਰਜੋ ਗੁਣ। ਉਸ ਵੇਲੇ ਸਮਝੋ ਤੁਹਾਡੀ ਬੁੱਧੀ 'ਤੇ ਰਜੋ ਗੁਣ ਹਾਵੀ, ਇਹ ਸਾਰਿਆਂ 'ਤੇ ਹੁੰਦਾ, ਤੁਹਾਡੇ ਵੀ ਸਾਡੇ ਵੀ ਸਾਰੇ, ਆਪਾਂ ਤ੍ਰੈਗੁਣੀ ਜੀਵ ਹਾਂ ਮਾਇਆ, ਇਹ ਸਾਰਿਆਂ 'ਤੇ ਹੁੰਦਾ, ਕਦੀ ਕਦੀ ਇੱਦਾਂ ਦਾ ਹੁੰਦਾ, ਕਦੀ ਇੱਦਾਂ ਦਾ ਹੁੰਦਾ। ਹਾਂਜੀ, ਮਿੱਠਾ ਬੋਲਣ ਅਰਨਿਵ ਚਲੇ। ਅਤੇ ਤੀਜੀ ਹੈ ਸਤੋ ਗੁਣ ਬਿਰਤੀ, ਮਿੱਠਾ ਬੋਲਣ। ਆਓ ਜੀ, ਭਰਾ ਜੀ, ਵੀਰ ਜੀ, ਬਾਬਾ ਜੀ, ਸੰਤ ਜੀ, ਪਿਆਰ ਨਾਲ ਬੋਲਣਾ, ਜੀ ਕਰਕੇ ਬੋਲਣਾ ਅਤੇ ਨਿਮ ਕੇ ਚੱਲਣਾ। ਬੰਦਾ ਜਾਣੇ ਆਪ ਅਵਰ ਭਲਾ ਸੰਸਾਰ, ਆਪਣੇ ਆਪ ਨੂੰ ਨੀਵਾਂ ਸਮਝਣਾ, ਬਾਕੀ ਸਾਰਿਆਂ ਨੂੰ ਆਪਣੇ ਤੋਂ ਚੰਗਾ ਸਮਝਣਾ, ਨਿਮ ਕੇ ਚੱਲਣਾ। ਹਾਂਜੀ, ਇਹੀ ਸ਼ਾਂਤ ਕੀ ਹੋ ਸੁਖ ਵਾਲੇ। ਇਹ ਮਹਾਰਾਜ ਕਹਿੰਦੇ ਸਤੋ ਗੁਣ ਹੈ, ਇਹ ਸ਼ਾਂਤ ਕੀ ਹੈ, ਇਹਦੇ ਨਾਲ ਥੋੜ੍ਹੀ ਮਨ ਨੂੰ ਸ਼ਾਂਤੀ ਆਉਂਦੀ। ਇਹ ਸਤੋ ਜਦੋਂ ਤੁਹਾਡੇ ਮਨ ਵਿੱਚ ਜੀ ਕਰੇ ਵੀ ਅੱਜ ਕਥਾ ਸੁਣਨ ਜਾਣਾ, ਅੱਜ ਕੀਰਤਨ ਸੁਣਨਾ, ਅੱਜ ਸੁਖਮਣੀ ਸਾਹਿਬ ਦਾ ਪਾਠ ਕਰਨਾ, ਅੱਜ ਇਸ਼ਨਾਨ ਪਾਣੀ ਕਰਕੇ ਘੋੜੀ ਸਿਮਰਨ ਕਰਾਂਗੇ, ਅੱਜ ਗੁਰਦੁਆਰੇ ਬੈਠਾਂਗੇ, ਸਮਝੋ ਤੁਹਾਡੇ ਅੰਦਰ ਸਤੋ ਗੁਣ ਦਾ ਜ਼ੋਰ ਪਿਆ ਹੋਇਆ। ਤੁਹਾਡਾ ਜੀ ਨਹੀਂ ਕਰਦਾ ਗੁਰਦੁਆਰੇ ਜਾਣ ਨੂੰ, ਸੌਣ ਨੂੰ ਜੀ ਕਰਦਾ, ਲੜਨ 'ਚ ਕੁੜਨ ਨੂੰ ਜੀ ਕਰਦਾ, ਸਮਝੋ ਤਮੋ ਗੁਣ ਦਾ ਜ਼ੋਰ ਪਿਆ। ਕਿਤੇ ਬਹੁਤ ਵਧੀਆ ਖਾਣੇ ਖਾਣ ਨੂੰ, ਕਿਸੇ ਹੋਟਲ 'ਚ ਜਾਣ ਨੂੰ, ਕੁਛ ਕੋਈ ਮੌਜ ਮਸਤੀ ਕਰਨ ਨੂੰ ਜੀ ਕਰਦਾ, ਤਾਂ ਸਮਝੋ ਰਜੋ ਗੁਣ ਦਾ ਅਸਰ ਪਿਆ ਹੋਇਆ। ਇਹ ਚੱਲਦਾ ਲਗਾਤਾਰ। ਮਹਾਰਾਜ ਕਹਿੰਦੇ ਭਾਈ ਇਹਨੂੰ ਇੱਦਾਂ ਪਛਾਣ ਲਓ, ਪਛਾਣ ਦਾ ਅਸਰ ਇਹਦੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ। ਹਾਂਜੀ, ਜਿਸ ਆਹਾਰ ਦੇ ਉਤਪਤ ਹੋਏ, ਕਹਿੰਦੇ ਇਹ ਫਿਰ ਖਾਣਿਆਂ ਤੋਂ ਅਸਰ ਪੈਂਦਾ, ਜਿਹੜੇ ਖਾਣੇ ਨਾਲ ਤਮੋ ਗੁਣ ਪੈਦਾ ਹੁੰਦਾ ਉਹ ਖਾਈਏ ਤਾਂ ਫਿਰ ਤਮੋ ਗੁਣ ਹੀ ਆਉਣਾ। ਕੁਝ ਖਾਣੇ ਐਸੇ ਨੇ ਜਿਹਨਾਂ ਨਾਲ ਰਜੋ ਗੁਣ ਪੈਦਾ ਹੋ, ਕੁਝ ਖਾਣੇ ਐਸੇ ਨੇ ਜਿਹਨਾਂ ਨਾਲ ਸਤੋ ਗੁਣੀ ਬਿਰਤੀ ਬਣਦੀ। ਮਨ ਜਿਹੜਾ ਉਹ ਸਾਡੇ ਭੋਜਨ ਤੋਂ ਵੀ ਬਣਦਾ, ਆਖੋ ਸ੍ਰੀ ਵਾਹਿਗੁਰੂ, ਜਿੱਦਾਂ ਦਾ ਅਸੀਂ ਪ੍ਰਸ਼ਾਦਾ ਛਕਦੇ ਹਾਂ ਉੱਦਾਂ ਦੀ ਬਿਰਤੀ ਹੁੰਦੀ ਹੈ। ਹਾਂਜੀ, ਸ਼੍ਰਵਣ ਕਰੋ ਮਨ ਦੇ ਕਰ ਸੋਏ। ਬਈ ਉਹ ਵੀ ਸੁਣ ਲਓ, ਤੁਸੀਂ ਕਰਨਾ ਆਪ ਹੈ,
ਅਸੀਂ ਦੱਸਣਾ, ਗੁਰੂ ਸਾਹਿਬ ਕਹਿੰਦੇ ਅਸੀਂ ਦੱਸਣਾ, ਜੋ ਤੁਹਾਨੂੰ ਚੰਗਾ ਲੱਗੇ ਉਹ ਕਰ ਲਓ, ਉਹਦੇ ਨਾਲ ਤੁਹਾਡੀ ਬਿਰਤੀ ਉੱਦਾਂ ਦੀ ਬਣੇਗੀ। ਕੰਨ ਦੇ ਕੇ ਸੁਣੋ, ਧਿਆਨ ਦੇ ਕੇ ਸੁਣੋ। ਹਾਂਜੀ, ਨਿਸਬਾਸੀ ਚਰਪ ਰਾ ਜੋ ਖਾਵੈ, ਰਾਤ ਦਾ ਪਿਆ ਹੋਇਆ ਭੋਜਨ ਬਾਸੀ, ਜਿਹਨੂੰ ਆਪਾਂ ਬਿਹਾ ਭੋਜਨ ਕਹਿੰਦੇ ਹਾਂ, ਕੱਲ੍ਹ ਦਾ ਬਣਿਆ ਪ੍ਰਸ਼ਾਦਾ ਅੱਜ ਖਾਣਾ, ਕੱਲ੍ਹ ਦੀ ਬਣੀ ਦਾਲ ਸਬਜ਼ੀ ਅੱਜ ਖਾਣੀ, ਕੱਲ੍ਹ ਦਾ ਬਣਿਆ ਹੋਇਆ ਭੋਜਨ ਬਾਸੀ ਭੋਜਨ। ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਹਫ਼ਤੇ ਹਫ਼ਤੇ ਤਾਂ ਖਾਈ ਜਾਂਦੇ ਲੋਕ, ਪਰ ਪੁਰਾਣੇ ਲੋਕ ਇਸ ਗੱਲ ਦਾ ਖਿਆਲ ਰੱਖਦੇ ਸੀ, ਕੋਈ ਮਜਬੂਰੀ ਹੋਵੇ ਚਲੋ ਰਾਤ ਦਾ ਭੋਜਨ ਖਾ ਲੈਂਦੇ ਹੋਣਗੇ, ਪਰ ਨਹੀਂ, ਬਾਸੀ ਭੋਜਨ ਨਹੀਂ। ਦੂਜਾ ਚਰਪਰਾ, ਜਿਹ 'ਚ ਮਿਰਚਾਂ ਜ਼ਿਆਦੀਆਂ ਹੋਣ, ਤਿੱਖਾ ਜਿਹਨੂੰ ਕਹਿੰਦੇ ਆ, ਗਲੇ ਨੂੰ ਲੱਗਦਾ ਹੋਵੇ, ਚਰਪਰਾ ਜਿਹਾ ਭੋਜਨ, ਕਸੈਲੇ ਮਸਾਲੇ ਪਾ ਕੇ, ਜਿਵੇਂ ਅੱਜ ਕੱਲ੍ਹ ਬਾਹਲੇ ਗਰਮ ਮਸਾਲੇ ਪਾ ਕੇ ਬਣਾਉਂਦੇ ਆ। ਕਹਿੰਦੇ ਇੱਕ ਰਾਤ ਦਾ ਬਾਸਾ ਭੋਜਨ, ਦੋ ਦਿਨ ਦਾ ਬਾਸਾ ਭੋਜਨ, ਬਾਸਾ ਜਿੰਨਾ ਵੀ ਹੋਵੇ, ਤਾਜ਼ਾ ਨਹੀਂ ਸਮਝੋ ਬਾਸਾ, ਰਾਤ ਦਾ, ਕੱਲ੍ਹ ਦਾ, ਪਰਸੋਂ ਦਾ ਵੀ ਹੋ ਸਕਦਾ। ਬਾਸਾ ਭੋਜਨ ਖਾਂਦਾ ਹੈ ਅਤੇ ਚਰਪਰੇ ਮਸਾਲੇਦਾਰ ਕੌੜੀਆਂ ਚੀਜ਼ਾਂ ਮਿਰਚਾਂ ਮੁਰਚਾਂ ਜ਼ਿਆਦਾ ਖਾਂਦਾ ਹੈ। ਹਾਂਜੀ, ਬਹੁਤ ਸੁਪਤ ਹੈ ਪਰ ਨਿੰਦ ਬੁਲਾਵੇ, ਬਹੁਤਾ ਸੌਂਦਾ ਹੈ, ਸੁੱਤਾ ਹੀ ਰਹਿੰਦਾ, ਉੱਠ ਕੇ ਦੂਜੇ ਦੀ ਨਿੰਦਾ ਕਰਦਾ ਹੈ। ਇਹ ਲੱਛਣ ਕਹਿੰਦੇ ਨੇ ਤਮੋ ਗੁਣ ਦੇ। ਜਿਹੜਾ ਬੰਦਾ ਬਾਸਾ ਭੋਜਨ ਖਾਏਗਾ, ਕੌੜੀਆਂ ਚੀਜ਼ਾਂ ਮਿਰਚਾਂ ਮੁਰਚਾਂ ਮਸਾਲੇਦਾਰ ਜ਼ਿਆਦਾ ਖਾਏਗਾ ਅਤੇ ਸੌਵੇਗਾ ਜ਼ਿਆਦਾ ਅਤੇ ਉੱਠੇਗਾ ਅਤੇ ਉੱਥੇ ਜਾ ਕੇ ਬਹਿਗਾ ਜਿੱਥੇ ਕਿਸੇ ਦੀ ਨਿੰਦਾ ਹੁੰਦੀ ਹੋ। ਹਾਂਜੀ, ਰਾਖੇ ਆਪਣੋ ਬੇਸ ਮਲੀਨ, ਅਤੇ ਨਹਾਉਣ ਧੋਣ ਘੱਟ ਕਰੇਗਾ, ਕੱਪੜੇ ਵੀ ਮੈਲੇ ਪਾ ਛੱਡੇਗਾ, ਕੱਲ੍ਹ ਦੇ ਕੱਪੜੇ ਪਰਸੋਂ ਦੇ ਪਾਏ ਹੈ, ਲਾਏ ਕੋਈ ਨਹੀਂ, ਕਈ ਦੇ ਹਫ਼ਤਾ ਹਫ਼ਤਾ ਨਹੀਂ ਲਾਂਦੇ, ਹਫ਼ਤਾ ਹਫ਼ਤਾ ਨਹਾਉਂਦੇ ਹੀ ਕੋਈ ਨਹੀਂ, ਤਮੋ ਗੁਣੀ ਬਿਰਤੀ ਹੈ। ਅਤੇ ਗੰਦੇ ਕੱਪੜੇ ਅਤੇ ਗੰਦੇ ਹੀ ਦੰਦ ਵੀ ਉੱਦਾਂ, ਨਾ ਬੁਰਸ਼ ਨਾ ਦਾਤਣ, ਕਿਰਿਆ ਹੀ ਨਹੀਂ ਕੋਈ ਸਰੀਰ ਦੀ ਸਾਫ਼ ਰੱਖਣੀ, ਮਲੀਨ ਪੇਸ ਰੱਖਣਾ। ਹਾਂਜੀ, ਬੋਲੇ ਕੂੜ ਸੰਗ ਬੁੱਧਹੀਨ, ਅਤੇ ਝੂਠ ਬੋਲਣਾ, ਜਦੋਂ ਵੇਖਣਾ ਝੂਠ ਬੋਲਦਿਆਂ ਸੰਗ ਹੀ ਨਹੀਂ ਆਉਣੀ, ਝੂਠ ਬੋਲਣਾ, ਡਰਨਾ ਹੀ ਨਹੀਂ, ਫਟਾਫਟ ਹੀ ਝੂਠ ਬੋਲ ਲੈਣਾ। ਹਾਂਜੀ, ਇਸ 'ਤੇ ਤਾਮਸ ਗੁਣ ਉਪਜੰਤੇ, ਇਹਨਾਂ ਚੀਜ਼ਾਂ ਤੋਂ ਤਾਮਸੀ ਬਿਰਤੀ ਦੀ ਪਤਾ ਲੱਗਦਾ ਵੀ ਤਾਮਸੀ ਹੈ, ਅਤੇ ਤਾਮਸੀ ਭੋਜਨ ਤੋਂ ਤਾਮਸੀ ਗੁਣ ਪੈਦਾ ਹੁੰਦਾ ਹੈ, ਤਾਮਸੀ ਪਹਿਰਾਵੇ ਤੋਂ, ਕਾਲਾ ਜਿਹੜਾ ਰੰਗ ਹੈ, ਕਾਲਾ ਰੰਗ ਤਾਮਸੀ ਹੈ, ਜਿਹੜੇ ਜ਼ਿਆਦਾ ਡਾਰਕ ਕਾਲੇ ਰੰਗ ਨੇ ਇਹ ਤਾਮਸੀ ਹਨ, ਲਾਲ ਅਤੇ ਇੱਦਾਂ ਦੇ ਜਿਹੜੇ ਰੰਗ ਨੇ ਉਹ ਰੰਗ ਸਾਧ ਸੰਗਤ ਜੀ ਰਾਜਸੀ ਹਨ, ਚਿੱਟਾ ਜਾਂ ਚਿੱਟੇ ਦੇ ਲਗਭਗ ਜਿਹੜੇ ਰੰਗ ਹਨ ਉਹ ਸਾਤਕੀ ਹਨ। ਇਹ ਤਾਮਸੀ ਕੱਪੜੇ ਪਾਉਣੇ, ਕਾਲੇ ਕੱਪੜੇ ਪਾ ਛੱਡਣੇ, ਮੈਲੇ ਵੀ ਧੋਣੇ ਨਾ ਪੈਣ, ਹਫ਼ਤਾ ਹਫ਼ਤਾ ਉਹ ਵੀ ਪਾਈ ਰੱਖਣੇ, ਫਿਰ ਨਹਾਉਣਾ ਧੋਣਾ ਕੋਈ ਨਹੀਂ, ਮਿਰਚਾਂ ਮਸਾਲੇ ਖੱਟੇ ਖਾਈ ਜਾਣੇ ਅਤੇ ਸੁੱਤੇ ਰਹਿਣਾ, ਅਤੇ ਜਦੋਂ ਉੱਠਣਾ ਕਿਸੇ ਨੂੰ ਗਾਲਾਂ ਗੂਲਾਂ ਕੱਢ ਛੱਡਣੀਆਂ, ਨਿੰਦਾ ਨੁੰਦਾ ਕਰ ਛੱਡਣੀ, ਇਹੋ ਜਿਹੀ ਬਿਰਤੀ ਤਾਮਸੀ ਹੈ। ਇਸ ਤੋਂ ਹਿਸਾਬ ਲਾ ਲਓ ਵੀ ਤੁਸੀਂ ਤਾਮਸੀ ਭੋਜਨ ਖਾਓਗੇ ਅਤੇ ਤਾਮਸੀ ਬਣੋਗੇ। ਤਾਮਸੀ ਭੋਜਨ 'ਚ ਬਾਸਾ ਭੋਜਨ ਅਤੇ ਖਰਾਬ ਕੌੜੀਆਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਆ ਜਾਂਦੀਆਂ ਸਾਰੀਆਂ। ਹਾਂਜੀ, ਮਧੁਰ ਸਲਵਣ ਆਹਾਰ ਕਰਨ 'ਤੇ, ਦੂਜਾ ਹੈ ਮਿੱਠਾ ਸਲੂਣਾ, ਮਿੱਠਾ ਵੀ ਹੋਵੇ ਸਲੂਣਾ ਵੀ ਹੋਵੇ। ਹਾਂਜੀ, ਇਸਤਰੀ ਰਮਣ ਸੁਜਸ ਕੋਚ ਹੈ, ਅਤੇ ਫਿਰ ਉਹ ਪਹਿਰਾਵਾ ਵੀ ਵਧੀਆ, ਸੂਟ ਬੂਟ ਟਾਈ ਸ਼ਾਈ ਹੋਵੇ, ਯਾਨੀ ਮਹਿੰਗੀ ਜੁੱਤੀ ਮਹਿੰਗਾ ਸੂਟ ਪਾਵਾਂ, ਮਹਿੰਗੀ ਪੱਗ ਬੰਨਾਂ, ਮਹਿੰਗੀ ਘੜੀ ਲਾਵਾਂ, ਮਹਿੰਗਾ ਪਰਫਿਊਮ ਛਿੜਕਾਂ, ਮਹਿੰਗੀ ਗੱਡੀ ਹੋਵੇ, ਇਹ ਜਿਹੜੀ ਬਿਰਤੀ ਹੈ, ਅਤੇ ਨਾਲ ਖਾਣਾ ਵੀ ਮਹਿੰਗਾ ਹੀ ਖਾਵਾਂ, ਅਤੇ ਫਿਰ ਜਿਹੜੇ ਵਿਸ਼ੇ ਵਿਕਾਰਾਂ ਵਾਲੀ ਬਿਰਤੀ ਹੈ ਬਈ ਮੌਜ ਮਸਤੀ ਵਾਲੀ, ਉਹ ਵੀ ਵਿੱਚ ਆ ਗਈ, ਅਤੇ ਫਿਰ ਮੇਰਾ ਜਸ ਵੀ ਹੋਵੇ, ਮੇਰੀ ਵਡਿਆਈ ਹੋਵੇ, ਲੋਕ ਕਹਿਣ ਬੜਾ ਚੰਗਾ, ਲੋਕਾਂ 'ਚ ਮੇਰੀ ਪਰਸਨੈਲਿਟੀ ਦਾ ਪ੍ਰਭਾਵ ਪਵੇ, ਇਹ ਰਜੋਗੁਣੀ ਬਿਰਤੀ ਹੈ। ਰਜੋਗੁਣੀ ਬਿਰਤੀ ਵਾਲਾ ਬੰਦਾ ਇੱਕ ਤਾਂ ਖਾਣਾ ਜਿਹੜਾ ਉਹ ਬੜਾ ਗਰਮ ਮਹਿੰਗਾ ਭਾਰਾ ਖਾਏਗਾ, ਜਿਵੇਂ ਕਦੀ ਮਾਸ ਖਾ ਲਿਆ, ਕਦੀ ਸ਼ਰਾਬ ਪੀ ਲਈ, ਕਦੀ ਨਾਲ, ਜਾਂ ਕਦੀ ਬਹੁਤੇ ਭਾਰੇ ਜਿਹੜੇ ਸਰੀਰ ਨੂੰ ਤਾਕਤ ਦੇਣ ਵਾਲੀਆਂ ਖੁਰਾਕਾਂ ਨੇ ਉਹ ਖਾਧੀਆਂ, ਜਾਂ ਫਿਰ ਕੱਪੜੇ ਜਿਹੜੇ ਨੇ ਉਹ ਬੜੇ ਪੁਜੀਸ਼ਨ ਵਾਲੇ ਹਾਈ ਫਾਈ ਪਾਏ, ਅਤੇ ਆਪਣਾ ਜਸ ਵਡਿਆਈ ਚਾਹੁੰਦਾ ਵੀ ਮੇਰੀ ਵਾਹ ਵਾਹ ਹੋਵੇ,
ਇਹ ਰਜੋਗੁਣੀ ਬਿਰਤੀ ਹੈ ਭਾਈ। ਹਾਂਜੀ ਗੁਣ ਸੋ ਰਾਜਸੀ ਇਸ ਦੇ ਲਹਿ, ਇਹਨੂੰ ਰਾਜਸੀ ਗੁਣ ਕਹਿੰਦੇ ਨੇ, ਰਜੋਗੁਣ ਕਹਿੰਦੇ ਨੇ, ਰਾਜਿਆਂ ਵਾਲੀ ਬਿਰਤੀ, ਰੱਜ ਪੁੱਜ ਕੇ ਰਹਿਣਾ। ਹਾਂਜੀ ਉੱਜਲ ਵਸਤਰ ਕਰਨ ਇਸਨਾਨ, ਤੇ ਤੀਜਾ ਸਤੋ ਗੁਣ ਸਾਫ ਸੁਥਰੇ ਤੇ ਚਿੱਟੇ ਰੰਗ ਦੇ ਵਸਤਰ ਪਹਿਨਣੇ, ਦੋ ਟਾਈਮ ਇਸ਼ਨਾਨ ਕਰਨਾ, ਸਮੇਂ ਅਨੁਸਾਰ ਦਾਤਣ ਕੁਰਲਾ ਕਰਨਾ, ਸਰੀਰ ਦੀ ਸਫਾਈ ਰੱਖਣੀ ਤੇ ਸਾਦੇ ਤੇ ਚਿੱਟੇ ਕੱਪੜੇ ਪਹਿਨਣੇ। ਹਾਂਜੀ ਚਾਵਲ ਦਾਲ ਹਲਪ ਕਰ ਖਾਣ, ਥੋੜ੍ਹਾ ਜਿਹਾ ਦਾਲ ਚਾਵਲ ਹਲਕਾ ਫੁਲਕਾ ਤਾਜ਼ਾ ਬਣਾ ਕੇ ਖਾਣਾ, ਇਹ ਨਹੀਂ ਵੀ ਰਾਤ ਦੇ ਚੌਲ ਖਾ ਲਵੇ ਤੇ ਕਹੇ ਮੈਂ ਸਦੋ ਗੁਣੀ ਹੈ, ਨਾ, ਥੋੜ੍ਹਾ ਜਿਹਾ ਖਾਵੇ ਪਰ ਬਣਾ ਕੇ ਤਾਜ਼ਾ ਖਾਵੇ, ਸਾਫ਼ ਸੁਥਰੇ ਭਾਂਡਿਆਂ ਵਿੱਚ ਸੁੱਚਮ ਨਾਲ, ਇਹ ਨਹੀਂ ਵੀ ਜਿਹੜਾ ਆਇਆ ਉਹ ਹੀ ਜੂਠੇ ਹੱਥ ਲਾਈ ਜਾਵੇ, ਉਹ ਨਹੀਂ, ਆ ਪਵਿੱਤਰਤਾ ਸੁੱਚਮ ਨਾਲ ਬਣਾਵੇ। ਅਤੇ ਚੌਂਕੇ ਵਿੱਚ ਮਾਈਆਂ ਹੁਣ ਜੋੜਾ ਵੀ ਪਾਇਆ ਹੁੰਦਾ, ਨਾਲ ਬਣਾਈ ਜਾਂਦੀਆਂ ਨੇ, ਉਹਦੇ ਨਾਲ ਗਾਲਾਂ ਕੱਢੀ ਜਾਂਦੀਆਂ ਨੇ ਨਿਆਣਿਆਂ ਨੂੰ, ਅਤੇ ਉਹ ਫਿਰ ਉਹੋ ਜਿਹਾ ਹੀ ਅਸਰ ਲੰਗਰ ਦਾ ਖਾਣ ਵਾਲਿਆਂ 'ਤੇ ਵੀ ਉਹੋ ਜਿਹਾ ਹੁੰਦਾ। ਸੋ ਵਾਹਿਗੁਰੂ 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 ਜਪਦਿਆਂ ਲੰਗਰ ਬਣਾਵੇ, ਸੁੱਚਮ ਨਾਲ ਬਣਾਵੇ, ਹਲਕਾ ਫੁਲਕਾ ਹੋਵੇ, ਬਹੁਤੇ ਤੇਜ਼ ਮਿਰਚ ਮਸਾਲੇ ਨਾ ਹੋਣ, ਉਹ ਭੋਜਨ ਛਕੇ ਅਤੇ ਉਹਦੇ ਨਾਲ ਫਿਰ ਆਰਾਮ ਚੇਤੇ ਆਵੇਗਾ, ਬਿਰਤੀ ਸਤੋਗੁਣੀ ਹੋਵੇਗੀ। ਹਾਂਜੀ ਹੋਏ ਸ਼ਾਂਤਕੀ ਗੁਣ ਇਨ ਕਰੇ, ਐਸਾ ਕਰਨ ਨਾਲ ਸ਼ਾਂਤਕੀ ਗੁਣ ਪੈਦਾ ਹੋਵੇਗਾ, ਸਤੋਗੁਣੀ ਭੋਜਨ ਨਾਲ, ਸਤੋਗੁਣੀ ਪਹਿਰਾਵੇ ਨਾਲ ਸਤੋਗੁਣੀ ਬਿਰਤੀ ਬਣੇਗੀ, ਰਾਜਸੀ ਭੋਜਨ ਨਾਲ, ਰਾਜਸੀ ਪਹਿਰਾਵੇ ਨਾਲ ਰਾਜਸੀ ਬਿਰਤੀ ਬਣੇਗੀ, ਤਾਮਸੀ ਭੋਜਨ ਅਤੇ ਤਾਮਸੀ ਪਹਿਰਾਵੇ ਨਾਲ ਬਿਰਤੀ ਤਾਮਸੀ ਬਣੇਗੀ, ਉਹ ਚੀਜ਼ਾਂ ਪੈਦਾ ਹੋਣਗੀਆਂ। ਜਿਵੇਂ ਮੰਨ ਲਓ ਪਾਸਾ ਖਾਧਾ, ਮੈਲੇ ਕੱਪੜੇ ਰੱਖੇ, ਨਹਾਇਆ ਧੋਇਆ ਕੋਈ ਨਹੀਂ, ਸੜਦਾ ਕੁੜਦਾ ਚਿੰਤਾ ਜੀ ਪਿਆ ਰਿਹਾ, ਲੋਕਾਂ ਨਾਲ ਲੜਦਾ ਝਗੜਦਾ ਗੁੱਸੇ 'ਚ ਰਹੇਗਾ, ਬਸ ਉਹਦੇ ਮਨ ਨੂੰ ਕੀ ਸ਼ਾਂਤੀ ਆਉਣੀ। ਰਾਜਸੀ ਬਿਰਤੀ ਵਾਲਾ ਦੌੜਿਆ ਫਿਰੇਗਾ ਵੀ ਵਪਾਰ ਕਰੀਏ, ਗਾਹ ਕਰੀਏ, ਆਹ ਕਰੀਏ, ਇੱਧਰ ਉੱਧਰ ਕੁੰਡੀਆਂ ਪਸੰਦਾ ਫਿਰੇਗਾ ਮਾਇਆ ਦੇ ਪਿੱਛੇ ਵੀ ਮੈਂ ਵੱਡਾ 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 ਬਣ ਜਾਵਾਂ, ਅਮੀਰ ਬਣ ਜਾਵਾਂ, ਉਹਦੇ ਮਨ ਨੂੰ ਕੀ ਸ਼ਾਂਤੀ ਆਉਣੀ। ਤੀਜਾ ਸ਼ਾਂਤਗੀ ਆ ਸਕਦੀ ਹੈ ਜੇ ਇਸ ਤਰ੍ਹਾਂ ਸਤੋਗੁਣੀ ਭੋਜਨ, ਸਤੋਗੁਣੀ ਪਹਿਰਾਵਾ, ਅਤੇ ਕੋਸ਼ਿਸ਼ ਕਰੇ ਵੀ ਮੇਰਾ ਮਨ ਸ਼ਾਂਤ ਹੋਵੇ, ਫਿਰ ਉਹਦੇ ਲਈ ਥੋੜ੍ਹੇ ਯਤਨ ਵੀ, ਇਹ ਯਤਨ ਦੱਸ ਰਹੇ ਨੇ ਵੀ ਖਾਣਾ ਅਤੇ ਪਹਿਰਾਵਾ। ਹਾਂਜੀ ਇਹਨੋਂ ਪ੍ਰੀਖਿਆ ਕੋ ਇਮ ਧਰੇ, ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਇਸ ਤਰ੍ਹਾਂ ਇਹਨਾਂ ਚੀਜ਼ਾਂ ਦੀ ਪ੍ਰੀਖਿਆ ਹੈ, ਇਹ ਗੁਣਾਂ ਦੀ ਪ੍ਰੀਖਿਆ ਹੈ ਭਾਈ, ਥੋੜ੍ਹੀ ਦੱਸੀ ਹੈ ਪਰ ਜਦੋਂ ਬੰਦਾ ਇਸ ਪਾਸੇ ਤੁਰ ਪੈਂਦਾ ਫਿਰ ਹੋਰ ਬਹੁਤ ਪਤਾ ਲੱਗਦਾ। ਫਿਰ ਬੋਲਣਾ ਵੀ ਤਿੰਨ ਤਰ੍ਹਾਂ ਦਾ ਹੁੰਦਾ, ਰਾਜਸੀ ਤਾਮਸੀ ਸ਼ਾਂਤਗੀ, ਕਹਿੰਦੇ ਤੁਰਨਾ ਵੀ ਰਾਜਸੀ ਤਾਮਸੀ ਸ਼ਾਂਤਗੀ, ਹਾਂ ਹਰ ਚੀਜ਼ ਵਿੱਚ ਫਿਰ ਇੱਕ ਨਿੱਕੇ ਤੋਂ ਨਿੱਕੇ ਧਾਗੇ ਵਿੱਚ ਵੀ, ਛੋਟੇ ਜਿਹੇ ਕੰਡੇ ਵਿੱਚ ਵੀ ਤਿੰਨ ਗੁਣ ਦਿਸ ਜਾਂਦੇ ਆ ਵੀ ਇਹ ਸਤੋ ਗੁਣ ਤੁਹਾਨੂੰ ਗੁਣ। ਮਹਾਂਪੁਰਸ਼ ਦੱਸਦੇ ਆ ਵੀ ਜਿਹੜਾ ਸਵੇਰ ਦਾ ਟਾਈਮ ਹੈ ਇਹ ਸਤੋ ਗੁਣੀ ਹੈ, ਅੰਮ੍ਰਿਤ ਵੇਲਾ ਸਤੋ ਗੁਣੀ ਹੈ, ਜਿਹੜੇ ਦੁਪਹਿਰ ਦੀ ਗਰਮੀ ਹੈ ਇਹ ਰਜੋ ਗੁਣੀ ਹੈ, ਜਿਹੜਾ ਸ਼ੁਰੂਆਤ ਦਾ ਹਨੇਰਾ ਹੈ ਇਹ ਤਮੋ ਗੁਣੀ ਹੈ। ਇਸੇ ਤਰ੍ਹਾਂ ਹਰ ਚੀਜ਼ ਦੇ ਵਿੱਚ ਰਜੋ ਗੁਣ, ਤਮੋ ਗੁਣ, ਸਤੋ ਗੁਣ ਦਾ ਵਰਤਾਰਾ ਵਰਤ ਰਿਹਾ। ਤਿਹੀ ਗੁਣੀ ਸੰਸਾਰ ਬ੍ਰਹਮ ਸੁੱਤਾ, ਸੁੱਤਿਆਂ ਰਹਿਣ ਵਿਹਾਣੀ, ਜ਼ਿੰਦਗੀ ਦੀ ਰਾਤ ਇਉਂ ਲੰਘ ਰਹੀ ਹੈ, ਸਾਰਾ ਸੰਸਾਰ ਹੀ ਸੁੱਤਾ ਪਿਆ। ਹਾਂਜੀ ਸਨਮੁਖ ਸ਼ਬਦ ਬਦਨ ਦ੍ਰਿਗ ਕਰੀਏ ਹੈ, ਇਸ ਕਰਕੇ ਭਾਈ ਸਿੱਖੋ ਕੋਸ਼ਿਸ਼ ਕਰੋ ਸਾਤਵਿਕ ਭੋਜਨ ਹੋਵੇ, ਸਾਤਵਿਕ ਪਹਿਰਾਵਾ ਹੋਵੇ, ਅਤੇ ਆਪਣੇ ਬੋਲਚਾਲ ਵਿੱਚ, ਆਪਣੇ ਰਹਿਣ ਸਹਿਣ ਵਿੱਚ ਸਾਤਵਿਕ ਬਣੋ, ਅਤੇ ਪਰਮੇਸ਼ਰ ਦੇ ਸ਼ਬਦ ਵੱਲ ਆਪਣਾ ਮਨ ਸ਼ਬਦ ਵੱਲ, ਵਾਹਿਗੁਰੂ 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 ਇੱਧਰ ਧਿਆਨ ਲਾਓ। ਹਾਂਜੀ ਅਰਥ ਵਾਸਤਵ ਸਮਝ ਸੋ ਸਰੀਏ ਹੈ, ਗੁਰਬਾਣੀ ਦੇ ਅਰਥ ਕੀ ਹਨ, ਗੁਰਬਾਣੀ ਕਹਿੰਦੀ ਕੀ ਹੈ, ਉਹਦੇ ਬਦਲ ਵਿੱਚ ਧਿਆਨ ਲਾਓ। ਹਾਂਜੀ ਮਨ ਟਿਕ ਰਹੇ ਨਾ ਡੋਲ ਹੈ ਜਾਏ, ਮਨ ਟਿਕ ਜਾਂਦਾ ਹੈ ਇੱਧਰ ਉੱਧਰ ਫਿਰ ਭਟਕਦਾ ਨਹੀਂ, ਡੋਲਦਾ ਨਹੀਂ, ਅਡੋਲ ਹੋ ਜਾਂਦਾ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਹਨੇਰੀਆਂ ਆ ਜਾਣ, ਫਿਰ ਨਹੀਂ ਮਨ ਡੋਲਦਾ। ਮਨ ਡੋਲਦਾ ਤਾਮਸੀ ਬਿਰਤੀ ਕਰਕੇ ਜਾਂ ਰਾਜਸੀ ਬਿਰਤੀ ਕਰਕੇ। ਅਸੀਂ ਜਦੋਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਕੋਈ ਪ੍ਰਸਥਿਤੀ ਆ ਗਈ ਜੇ ਸਾਡੇ ਤਾਮਸੀ ਬਿਰਤੀ, ਅਸੀਂ ਬਹੁਤ ਘਬਰਾ ਜਾਵਾਂਗੇ, ਰਾਜਸੀ ਬਿਰਤੀ ਤਾਂ ਵੀ ਅਸੀਂ ਘਬਰਾ ਜਾਵਾਂਗੇ, ਪਰ ਜੇ ਸ਼ਾਂਤਕੀ ਬਿਰਤੀ ਹੈ ਫਿਰ ਕਹਿੰਦੇ ਜੋ ਹੋਵੇਗਾ ਸੋ ਦੇਖੀ ਜਾਵੇਗੀ, ਅਕਾਲ ਪੁਰਖ ਸਾਡੇ ਨਾਲ, ਫਿਰ ਉਹ ਬਿਰਤੀ। ਇਹ ਚੀਜ਼ਾਂ ਜਿਹੜੀਆਂ ਨੇ ਸਹਿਜੇ ਸਹਿਜੇ ਭਾਵ, ਇਹ ਅੰਦਰ ਦੀ ਪੜ੍ਹਾਈ ਹੈ, ਇਹ ਬਾਹਰ ਦੀ ਸਿੱਖੀ ਨਹੀਂ ਜਿਹੜੀ ਆਪਾਂ ਲਈ ਫਿਰਦੇ ਹਾਂ ਅੱਜ ਕੱਲ੍ਹ ਬਾਹਰ ਦੀ ਸਿੱਖੀ ਬਹੁਤੀ ਹੈ, ਬਾਹਰੋਂ ਕੱਪੜੇ ਪਾਏ ਹੋਣ, ਲੰਮੀ ਕਿਰਪਾਨ ਪਾਈ ਹੋਵੇ, ਵਾਹ ਬੜਾ ਵੱਡਾ ਸਿੱਖ ਹੈ, ਅੰਦਰ ਜਿਹੜੀਆਂ ਗੱਲਾਂ ਨੇ ਸਾਡੇ ਹੋਣੀ ਚਾਹੀਦੀਆਂ ਸਾਡੇ ਹੈ ਨਹੀਂ। ਸੋ ਇਹ ਮਾਰੇ ਅੰਦਰ ਦੀ ਗੱਲਾਂ ਦੱਸ ਰਹੇ ਗੁਰੂ ਅਰਜਨ, ਅੰਦਰ ਮਨ ਦੇ ਵਿੱਚ ਕੀ ਚੱਲਦਾ, ਕਿੱਦਾਂ ਬਦਲ ਸਕਦੇ ਹਾਂ,
ਉਹ ਦੱਸ ਰਹੇ ਨੇ ਹਾਂਜੀ ਤਾਗੁਣ ਸੰਤਕ ਕੇ ਲਖ ਪਾਏ ਕਹਿੰਦੇ ਇਸ ਤਰ੍ਹਾਂ ਜਦੋਂ ਮਨ ਟਿਕ ਜਾਵੇ ਤਾਂ ਉਹ ਸਮਝੋ ਵੀ ਸਤੋ ਗੁਣੀ ਅਤੇ ਇਹ ਆਪਣੇ ਆਪ ਨੂੰ ਦੇਖਣਾ ਨੇ ਵੀ ਮੇਰਾ ਮਨ ਹੁਣ ਕਿੱਥੇ ਖੜਾ ਇਹ ਰੋਜ਼ ਆਪਣੇ ਇਹ ਬਾਹਰ ਨਿਸ਼ਾਨੀਆਂ ਦੱਸਦੀਆਂ ਨੇ ਕਹਿੰਦੇ ਦੇਖਣਾ ਵੀ ਜੇ ਆ ਚਿੰਤਾ 'ਚ ਆ ਮੈਂ ਫਿਕਰ 'ਚ ਹਾਂ ਅੱਜ ਮੈਨੂੰ ਡਰ ਵੀ ਲੱਗ ਰਿਹਾ ਇਹਦਾ ਮਤਲਬ ਮੇਰੇ 'ਚ ਤਮ ਗੁਣ ਛਾਇਆ ਹੋਇਆ ਮੈਨੂੰ ਆਲਸ ਹੈ ਮੈਂ ਲੇਜ਼ੀ ਪੁਣੇ 'ਚ ਮੈਂ ਸੁੱਤਾ ਰਹਾਂ ਇਹ ਤਮ ਗੁਣ ਛਾਇਆ ਹੋਇਆ ਜੇ ਅੱਜ ਮੇਰਾ ਮਨ ਕੁਝ ਖਾਣ ਪੀਣ ਨੂੰ ਕਰ ਰਿਹਾ ਇੱਧਰ ਉੱਧਰ ਘੁੰਮਣ ਫਿਰਨ ਨੂੰ ਕਰ ਰਿਹਾ ਤਾਂ ਮੇਰੇ ਮਨ 'ਚ ਰਜੋ ਗੁਣ ਦੀ ਬਿਰਤੀ ਜ਼ੋਰ ਪਾਇਆ ਹੋਇਆ ਜੇ ਮਨ ਗੁਰਬਾਣੀ ਪੜ੍ਹਨ ਨੂੰ ਕਰ ਰਿਹਾ ਨਾਮ ਜਪਣ ਨੂੰ ਕਰ ਰਿਹਾ ਸਤਸੰਗ ਕਰਨ ਨੂੰ ਕਰ ਰਿਹਾ ਮਨ ਅੱਜ ਠੰਡਾ ਠਾਰ ਹੈ ਤਾਂ ਸਮਝੋ ਸ਼ਾਂਤੀ ਸਤੋ ਗੁਣ ਵਧਿਆ ਹੋਇਆ ਅਤੇ ਇਹਦਾ ਭਾਈ ਤੁਸੀਂ ਹੁਣ ਆਪ ਹੀ ਇਸ ਨੂੰ ਥੋੜ੍ਹਾ ਬਾਲਾ ਕਿਵੇਂ ਸੁਧਾਰਨਾ ਤੁਹਾਡੇ ਭੋਜਨ ਅਤੇ ਤੁਹਾਡੇ ਪਹਿਰਾਵੇ ਨੇ ਇਹਦੇ 'ਤੇ ਬਹੁਤ ਅਸਰ ਪੈਂਦਾ ਹੈ ਪੂਰੀ ਤਰ੍ਹਾਂ ਗਰੰਟੀ ਵੀ ਆਪਾਂ ਕਹੀਏ ਵੀ ਅੱਜ ਆਪਾਂ ਦਾਲ ਫੁਲਕਾ ਖਾ ਲਿਆ ਤਾਂ ਅੱਜ ਹੀ ਅਸੀਂ ਬਿਲਕੁਲ ਸ਼ਾਂਤ ਹੋ ਜਾਵਾਂਗੇ ਹੋਵੇਗਾ ਤਾਂ ਹੌਲੇ ਹੌਲੇ ਪਰ ਸਟੈਪ ਤਾਂ ਉੱਧਰ ਪੁੱਟਿਆ ਗਿਆ ਨਾ ਕਦਮ ਤਾਂ ਪੁੱਟਿਆ ਗਿਆ ਹਾਂਜੀ ਕਬ ਮਨ ਟਿਕੈ ਢੋਲ ਕਬ ਧਾਵੈ ਕਦੀ ਮਨ ਟਿਕਦਾ ਕਦੀ ਦੌੜ ਇਹ ਨਹੀਂ ਕਹਿੰਦੇ ਮਾਰੇ ਕਹਿੰਦੇ ਵੀ ਸਤੋ ਗੁਣ ਨਾਲ ਪੂਰੀ ਤਰ੍ਹਾਂ ਟਿਕ ਜਾਏਗਾ ਇੰਨੀ ਛੇਤੀ ਥੋੜ੍ਹਾ ਟਿਕੇਗਾ ਫਿਰ ਵੀ ਦੌੜੇਗਾ ਫਿਰ ਵੀ ਇਹਨੇ ਮਨ ਹੈ ਅਕਸਰ ਕਈ ਜਨਮਾਂ ਦਾ ਵਿਗੜਿਆ ਹੋਇਆ ਇੱਕਦਮ ਥੋੜ੍ਹਾ ਇਹਨੂੰ ਬ੍ਰੇਕਾਂ ਲੱਗ ਜਾਣੀਆਂ ਕਦੀ ਟਿਕੇਗਾ ਕਦੀ ਸਤੋ ਗੁਣ ਵਾਲੇ ਦਾ ਵੀ ਦੌੜਦਾ ਹਾਂਜੀ ਇਹੀ ਰਾਜਸੀ ਗੁਣ ਆਦਿ ਗਾਵੈ ਹਾਂ ਜਦੋਂ ਮਨ ਟਿਕਦਾ ਹੈ ਤਾਂ ਕਦੀ ਦੌੜਦਾ ਹੈ ਸਮਝੋ ਉਦੋਂ ਰਜੋ ਗੁਣ ਹੈ ਕਦੀ ਥੋੜ੍ਹਾ ਜਿਹਾ ਟਿਕ ਗਿਆ ਮੰਨ ਲਓ ਗੱਡੀ ਲੈਣੀ ਸੀ ਵਧੀਆ ਮਹਿੰਗੀ ਚਾਰ ਪੰਜ ਦਿਨ ਦਸ ਦਿਨ ਸੋਚਦੇ ਰਹੇ ਗੱਡੀ ਲੈਣੀ ਹੈ ਅਤੇ ਗੱਡੀ ਦੇ ਵਾਸਤੇ ਪੈਸੇ ਵੀ ਕਢਾਏ ਬੈਂਕ 'ਚੋਂ ਲੋਨ ਲਿਆ ਕਰ ਗੱਡੀ ਲੈ ਲਈ ਜਿਸ ਟਾਈਮ ਗੱਡੀ ਆਉਂਦੀ ਉਹ ਮਨ ਟਿਕਦਾ ਆਨੰਦ ਆ ਜਾਂਦਾ ਪੰਜ ਸੱਤ ਮਿੰਟ ਦਸ ਮਿੰਟ ਘੰਟਾ ਦੋ ਘੰਟੇ ਆਹ ਹਾਂ ਬੜੀ ਵਧੀਆ ਗੱਡੀ ਆ ਗਈ ਅਗਲੇ ਦਿਨ ਫਿਰ ਹੋਰ ਭੱਜ ਪੈਂਦਾ ਦੋ ਕੁ ਦਿਨ ਇੱਕ ਦੋ ਦਿਨ ਤਾਂ ਰਹਿੰਦਾ ਉਹਦਾ ਆਨੰਦ ਜਿਹਾ ਸਵਾਦ ਜਿਹਾ ਟਿਕ ਗਿਆ ਫਿਰ ਦੌੜ ਪਿਆ ਕਮਰਾ ਘਰ ਵੀ ਵਧੀਆ ਬਣਾਉਣਾ ਸੀਗਾ ਫਿਰ ਉਹ ਆ ਗਿਆ ਫਿਰ ਉਸ ਤੋਂ ਬਾਅਦ ਹੋਰ ਚਿੰਤਾ ਇਸ ਕਰਕੇ ਕਦੀ ਦੌੜਦਾ ਕਦੀ ਟਿਕਦਾ ਇਹ ਰਜੋ ਗੁਣ ਦੀ ਬਿਰਤੀ ਹੈ ਹਾਂਜੀ ਜੇ ਨਹੀਂ ਠਹਿਰੇ ਸਮਝ ਨਾ ਆਵੇ ਜੇ ਬਿਲਕੁਲ ਹੀ ਨਹੀਂ ਠਹਿਰਦਾ ਮਨ ਟਿਕਦਾ ਹੀ ਨਹੀਂ ਘੁੰਮ ਰਿਹਾ ਕਈ ਵਾਰੀ ਅਸੀਂ ਮੰਜੇ 'ਤੇ ਪਏ ਹੁੰਦੇ ਹਾਂ ਸਾਡੇ ਖਿਆਲ ਇੰਨੇ ਤੰਗ ਕਰਦੇ ਨੇ ਬੰਦਾ ਮਰਨ ਤੱਕ ਜਾਂਦਾ ਕਹਿੰਦਾ ਇਹ ਤਾਂ ਦਿਮਾਗ ਇੰਨਾ ਘੁੰਮ ਰਿਹਾ ਖਿਆਲ ਹੀ ਖਿਆਲ ਨਿਕਲੀ ਜਾਂਦੇ ਆ ਕਹਿੰਦੇ ਜੇ ਮਨ ਬਹੁਤਾ ਹੀ ਤੇਜ਼ ਦੌੜ ਰਿਹਾ ਅਤੇ ਕਿਤੇ ਟਿਕਦਾ ਹੀ ਨਹੀਂ ਪਿਆ ਹਾਂਜੀ ਇਹੀ ਤਾਮਸੀ ਗੁਣ ਵਰਤਾਵੈ ਸਮਝੋ ਤਮੋ ਗੁਣ ਬਹੁਤਾ ਵਧਿਆ ਹੋਇਆ ਵੀ ਤਮੋ ਗੁਣ ਦੀ ਜਿਹੜੀ ਹੈ ਨਾ ਸਾਡੇ ਸਰੀਰ ਇਹ ਔਸਤ ਨਾ ਹੁੰਦੀ ਹੈ ਸਾਧ ਜਿਵੇਂ ਕਦੀ 30% ਸਤੋ ਗੁਣ 30% ਰਜੋ ਗੁਣ ਹੁੰਦਾ ਅਤੇ 40-45 ਤਮੋ ਹੋ ਜਾਂਦਾ ਉਹ ਦੋਵੇਂ ਦੱਬ ਜਾਂਦੇ ਨੇ ਤਮੋ ਜ਼ਿਆਦਾ ਹੋ ਗਿਆ ਕਦੀ 40-45% ਸਤੋ ਗੁਣ ਹੁੰਦਾ ਰਜੋ ਅਤੇ ਸਤੋ ਜਿਹੜੇ ਰਜੋ ਅਤੇ ਤਮੋ ਨੇ ਉਹ 30-35 ਥੋੜ੍ਹੇ ਜਿਹੇ ਰਹਿ ਜਾਂਦੇ ਆ 25-25 ਰਹਿ ਜਾਂਦੇ ਫਿਰ ਉਹ ਥੋੜ੍ਹੇ ਦੱਬ ਜਾਂਦੇ ਆ ਪਰ ਰਹਿੰਦੇ ਜ਼ਰੂਰ ਨੇ ਥੋੜ੍ਹੇ ਕਿਤੇ ਬਹੁਤ ਵੱਧ ਜਾਂਦੇ ਅਤੇ ਉਹ ਵਿਚਾਰੇ 5-4% ਰਹਿ ਜਾਂਦੇ ਅਤੇ ਇੱਕ ਜਿਹੜਾ ਉਹ 90 'ਤੇ ਪਹੁੰਚ ਜਾਂਦਾ ਜੇ 90 'ਤੇ ਸਤੋ ਪਹੁੰਚ ਗਿਆ ਤਾਂ ਉਹ 5 ਰਹਿ ਗਿਆ ਤਾਂ ਜੋ 5% ਰਹਿ ਗਿਆ ਫਿਰ ਜ਼ਿਆਦਾ ਮਨ ਟਿਕਿਆ ਹੀ ਰਹਿੰਦਾ ਜੇ ਤਮੋ 90 'ਤੇ ਪਹੁੰਚ ਗਿਆ ਤਾਂ ਉਹ ਵਿਚਾਰੇ ਦੂਜੇ ਜੇ ਸਤੋ ਰਜੋ ਥੋੜ੍ਹੇ ਰਹਿ ਗਏ ਅਤੇ ਫਿਰ ਗੁਲਾਰੀਆਂ ਘੁੰਮਦੀਆਂ ਦਿਮਾਗ ਦੀਆਂ ਅਤੇ ਜੇ ਰਜੋ ਵਾਲੀ ਵੱਧ ਜਾਵੇ ਗੱਲ ਅਤੇ ਫਿਰ ਉਹਦੇ ਵੱਲ ਬਸ ਫਿਰ ਬੰਦਾ ਪੈਰ ਧਰਤੀ 'ਤੇ ਲਾਉਂਦਾ ਹੀ ਨਹੀਂ ਚਲੋ ਫਿਰ ਆਹ ਕਰੀਏ ਉਹ ਕਰੀਏ ਫਿਰ ਉੱਧਰ ਭੱਜਿਆ ਬੰਦਾ ਇਸ ਤਰ੍ਹਾਂ ਇਹ ਦਸ਼ਾ ਚੱਲਦੀ ਹੈ ਜੀਵ ਦੀ ਸਾਰੀ ਉਮਰ ਇੱਦਾਂ ਲੰਘ ਜਾਂਦੀ ਹੈ ਹਾਂਜੀ ਸਤਗੁਣ ਤੇ ਬਿਰਧ ਹੋਏ ਇਕਾਗਰ ਮਹਾਰਾਜ ਕਹਿੰਦੇ ਸਤੋ ਗੁਣ ਨਾਲ ਬਿਰਤੀ ਇਕਾਗਰ ਹੋਏ ਉਹ ਜੁੜਦੀ ਹੈ ਟਿਕਦੀ ਹੈ ਹਾਂਜੀ ਪ੍ਰਾਪਤ ਆਤਮ ਗਿਆਨ ਉਜਾਗਰ ਅਤੇ ਆਤਮ ਗਿਆਨ ਵਾਲੇ ਪਾਸੇ ਜਾਣ ਦਾ ਰਸਤਾ ਬਣਦਾ ਆਤਮ ਗਿਆਨ ਨਹੀਂ ਹੁੰਦਾ ਪਰ ਆਤਮ ਗਿਆਨ ਦੇ ਨੇੜੇ ਹੋ ਜਾਂਦਾ ਬ੍ਰਹਮ ਗਿਆਨ ਦੇ ਨੇੜੇ ਸਤਗੁਣੀ ਬ੍ਰਹਮ ਗਿਆਨੀ ਨਹੀਂ ਬਣਦਾ ਪਰ ਸਮਝੋ ਬ੍ਰਹਮ ਗਿਆਨ ਦੇ ਨੇੜੇ ਵਾਲਾ ਜਿਹੜਾ ਉਹਦਾ ਸਟੈਪ ਹੈ ਨਾ ਉਹ ਹੋ ਜਾਂਦਾ ਉਸ ਤੋਂ ਅਗਲਾ ਪਤ ਕਦਮ ਪੁੱਟੇ ਅਤੇ ਉਹ ਤੁਰੀਆ ਪਦ ਵਿੱਚ ਚੌਥੇ ਪਦ ਵਿੱਚ ਜਾ ਸਕਦਾ ਹੈ ਹਾਂਜੀ ਧਾਰਹੋ ਸੂਰ ਸੁਨਹੋ ਕਰ ਪ੍ਰੀਤ ਹਾਂ ਹੇ ਭਾਈ ਸਿੱਖੋ ਜੇ ਤੁਸੀਂ ਇਹ ਗੱਲ ਸੁਣ ਲਈ ਹੈ ਜੇ ਤੁਹਾਨੂੰ ਸਮਝ ਆ ਗਈ ਹੈ ਅਤੇ ਇਹਨੂੰ ਤੁਸੀਂ ਆਪਣੇ ਮਨ 'ਚ ਵਸਾਓ ਹੌਲੇ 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 ਗੱਲ ਬਣੇਗੀ ਲੱਗੇ ਰਹੋ ਹਾਂਜੀ ਵਹਿਰ ਵੈਰੀਅਨ ਲੈ ਇੱਕ ਜੀਤ ਕਹਿੰਦੇ ਜਿਹੜਾ ਸੂਰਮਾ ਹੁੰਦਾ ਬਾਹਰਲੇ ਵੈਰੀਆਂ ਨੂੰ ਜਿੱਤ ਲੈਂਦਾ ਬਾਹਰਲੇ ਦੁਸ਼ਮਣਾਂ ਨੂੰ ਜਿੱਤ ਲੈਂਦਾ ਯੋਧਾ ਹਾਂਜੀ
ਤਿੰਨ ਕੋ ਜਸ ਢਾਡੀ ਬਹੁ ਗਾਵੈ ਜਿਹੜਾ ਯੋਧਾ ਬਾਹਰ ਦੁਸ਼ਮਣਾਂ ਨੂੰ ਜਿੱਤ ਲੈਂਦਾ ਢਾਡੀ ਵਾਲਾਂ ਗਾਉਂਦੇ ਨੇ ਉਹਦੀਆਂ ਹਾਂਜੀ ਕੀਤਕ ਦਿਨ ਲਓ ਜਗ ਪ੍ਰਗਟਾਵੈ ਉਹ ਕਈ ਸਾਲ ਦੁਨੀਆਂ 'ਤੇ ਉਹਦਾ ਨਾਂ ਰਹਿੰਦਾ ਵੀ ਫਲਾਣਾ ਬੜਾ ਸੂਰਮਾ ਸੀ ਉਹਨੇ ਇੰਨੇ ਦੁਸ਼ਮਣਾਂ ਨਾਲ ਯੁੱਧ ਕੀਤਾ ਇੰਨੇ ਨੂੰ ਪਛਾੜ ਦਿੱਤਾ ਢਾਡੀ ਉਹਦੀਆਂ ਵਾਲਾਂ ਗਾਉਂਦੇ ਨੇ ਹਾਂਜੀ ਇੱਕ ਮਨ ਰਿਪ ਕੋ ਜੀਤਨ ਕਰੈ ਅਤੇ ਜਿਹੜਾ ਮਨ ਨੂੰ ਜਿੱਤ ਲੈਂਦਾ ਇਹ ਮਨ ਵੱਡਾ ਵੈਰੀ ਹੈ ਜਿਹੜਾ ਜਿਹੜਾ ਕੋਈ ਮਹਾਂਪੁਰਸ਼ ਸੰਤ ਬ੍ਰਹਮ ਗਿਆਨੀ ਮਨ ਨੂੰ ਜਿੱਤ ਲੈਂਦਾ ਮਨ ਜੀਤੇ ਜਗ ਜੀਤ ਹਾਂਜੀ ਤਿੰਨ ਜਸ ਵੇਦ ਸੰਤ ਨਿਤ ਰਹਿ ਉਹਦਾ ਜਸ ਵੇਦ ਵੀ ਗਾਉਂਦੇ ਨੇ ਅਤੇ ਸੰਤ ਵੀ ਗਾਉਂਦੇ ਨੇ ਉਹਦਾ ਜਾਂ ਬਾਣੀ ਵਿੱਚ ਵੀ ਆਉਂਦਾ ਵੀ ਉਹ ਧੰਨ ਹਨ ਸੰਤ ਜਨ ਜਿਨ੍ਹਾਂ ਨੇ ਆਪਣਾ ਮਨ ਜੀਤਿਆ ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ ਤਿੰਨ ਸੰਤਨ ਕੋ ਬੰਦਨਾ ਸਿਰ ਚਰਨਨ ਪਰਤਾਰ ਜਿਨ੍ਹਾਂ ਨੇ ਗੁਰੂ ਦਾ ਸ਼ਬਦ ਕਮਾ ਕੇ ਮਨ ਜਿੱਤ ਲਿਆ ਵਿਕਾਰ ਜਿੱਤ ਲਏ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕੀ ਨਮਸਕਾਰ ਹੈ ਫਿਰ ਬਾਣੀ ਵੀ ਜਸ ਗਾਉਂਦੀ ਉਹਨਾਂ ਸੰਤਾਂ ਦਾ ਵੇਦ ਵੀ ਉਹਨਾਂ ਦਾ ਜਸ ਗਾਉਂਦੇ ਨੇ ਅਤੇ ਸੰਗਤਾਂ ਵੀ ਗਾਉਂਦੀਆਂ ਨੇ ਉਹਨਾਂ ਦਾ ਜਸ ਹੁੰਦਾ ਹੈ ਹਾਂਜੀ ਸੁਣ ਸਾਈਂ ਦਿੱਤਾ ਸੇ ਸਾਧ ਸਾਧ ਸੰਗਤ ਜੀ ਮਾਰ ਕਹਿੰਦੇ ਭਾਈ ਸਾਈਂ ਦਿੱਤਾ ਜੀ ਉਹੀ ਅਸਲੀ ਸੰਤ ਹੁੰਦੇ ਨੇ ਉਹੀ ਸਾਧ ਹੁੰਦੇ ਨੇ ਉਹੀ ਭਗਤ ਹੁੰਦੇ ਨੇ ਉਹੀ ਸੇਵਕ ਹੁੰਦੇ ਨੇ ਜਿਹੜੇ ਮਨ ਨੂੰ ਜਿੱਤਦੇ ਨੇ ਹਾਂਜੀ ਮਨ ਜੁੱਤ ਲਹੇ ਲਿਖੀ ਕੇ ਨਸਾਧ ਜਿਹੜੇ ਮਨ ਨੂੰ ਅਤੇ ਮਨ ਇੰਦਰੀਆਂ ਨੂੰ ਸਾਧ ਲੈਂਦੇ ਨੇ ਬੜਾ ਔਖਾ ਕੰਮ ਹੈ ਗੱਲਾਂ ਕਰਨੀਆਂ ਕਥਾ ਕਰਨੀ ਸੌਖੀ ਹੈ ਸੁਣਨੀ ਵੀ ਸੌਖੀ ਹੈ ਪਰ ਇਹ ਇੰਨਾ ਸੌਖਾ ਕੰਮ ਨਹੀਂ ਜਿਹੜਾ ਮਨ ਨੂੰ ਜਿੱਤਣਾ ਅਤੇ ਆਪਣੀਆਂ ਇੰਦਰੀਆਂ ਨੂੰ ਅੱਖਾਂ ਨੂੰ ਕੰਨਾਂ ਨੂੰ ਸਾਰੇ ਨੂੰ ਕਾਬੂ 'ਚ ਰੱਖਣਾ ਬੜਾ ਔਖਾ ਹੈ ਹਾਂਜੀ ਤੁਲਸਾ ਸੁਣੋ ਭਗਤ ਸੇ ਦਾਸ ਕਹਿੰਦੇ ਭਾਈ ਤੁਲਸਾ ਜੀ ਉਹੀ ਭਗਤ ਨੇ ਉਹੀ ਸੇਵਕ ਦਾਸ ਨੇ ਰਾਮ ਨਾਮ ਬਿਨ ਬਾਦਨ ਸਵਾਸ ਨਾਮ ਤੋਂ ਬਿਨਾਂ ਸਵਾਸ ਬਿਰਥੇ ਜਾ ਰਹੇ ਨੇ ਇਹਨਾਂ ਨੂੰ ਬਿਰਥੇ ਨਾ ਜਾਣ ਦਿਓ ਹਰ ਸਵਾਸ ਨਾਲ ਆਖੋ ਵਾਹਿਗੁਰੂ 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 ਹਿਰਦੈ ਸ਼ਾਂਤ ਕੀ ਗੁਣ ਬਿਰਤਾਵੋ ਸਤੋ ਗੁਣ ਵਧਾਓ ਆਪਣੇ ਅੰਦਰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਤੋ ਗੁਣ ਹੀ ਬਿਰਤੀ ਰੱਖੋ ਅਤੇ ਨਾਮ ਜਪੋ ਸ਼ਾਂਤ ਗਿਆਨ ਤਾ ਤਬ ਤੁਮ ਪਾਵੋ ਫਿਰ ਤੁਹਾਨੂੰ ਗਿਆਨ ਦੇਣ ਵਾਲੀ ਸ਼ਾਂਤੀ ਮਿਲੇਗੀ ਬ੍ਰਹਮ ਗਿਆਨ ਮਿਲੇਗਾ ਐਵੇਂ ਨਹੀਂ ਹੌਲੇ ਹੌਲੇ ਲੱਗੇ ਰਹੋ ਭਾਈ ਸੋ ਇਸ ਤਰ੍ਹਾਂ ਮਹਾਰਾਜ ਜੀ ਪਿਛਲੀ ਰਾਤ ਜਾਗਣਾ ਅੰਮ੍ਰਿਤ ਵੇਲੇ ਉੱਠਣਾ ਇਸ਼ਨਾਨ ਪਾਣੀ ਕਰਨਾ ਅਤੇ ਫਿਰ ਨਾਮ ਜਪਣਾ ਇਹ ਸਾਰੇ ਉਪਦੇਸ਼ ਦੇਣਗੇ ਸਿੱਖਾਂ ਨੂੰ ਅੱਗੇ ਆਪਾਂ ਸਰਵਣ ਕਰਾਂਗੇ